अन्न जन आया जिस प्रसाद सब जगत तराया, जनावन का है सुआओ जन के संग चित आवे नाओ। आप मुक्त मुक्त करे संसार, नानक तिस जन को सदा नमस्कार। परम सन्मानी योग जुगो जुग अटल चवर शतर तख दे मालिक, धन धन आदि साहेब श्री गुरु ग्रंथ साहेब महाराज जी दी पावन पवित्र हजूरी अंदर जुड़ बैठे सर्वत्र माई भाई बहुत वड्डिया भागां वाले हो, जिन्हां उत्ते सतगुरु सच्चे पातशाह जी ने कनेरी नज़र बख्शिश करके इस संसारक पदार्थवादी माहौल विचों तंदुरुस्ती बख्शिश करके अपने चरणा कमलों में सद बहाया है। सतसंगत दियां अमोलक कड़ियां बख्शिश करके नवाजिया है। अज समुचे ही संसार विश्व के अंदर अकाल पुरख के भाणे हुक्म विच महामारी करके संसार के लोग डरे हुए हैं, भयभीत हैं। अकाल पुरख वाहिगुरु जी का आसरा लैण वाले लोग उस अकाल पुरख के नाम का सहारा लैके चलण वाले लोग ही कुछ सुकून विच हैं, नहीं तो वड्डे वड्डे अमीर अरबां खरबां पति लोग साध संगत बहुत वड्डे डर विच हैं। आम इंसान की गल छड्डो, जिन्हां बंदियां नूं शरीर दे रोगां दी बहुत गहरी नॉलेज है, भाव अपने आप नूं वड्डे वड्डे डॉक्टर अखवाउण वाले बंदे वो डरे हुए ने, किसी पेशेंट नूं भी वेखण तां 7-8 फुट की दूरी तो वेख रहे ने। इन्ना डर संसार दे अंदर इस सदी विच लोकां ने पहली बार वेख्या है। दुनिया के लोग आपो अपने नज़रिए तो यदि व्याख्या करते हैं। व्यापारी बंदे कहते हैं व्यापार में बहुत घाटा पै गया। संसारी लोग कहते हैं रब ने चंगा नहीं किया। कुछ लोग इस तरह रब नूं कह रहे ने कि रब्बा जिन्ने लोग बेईमान ने पापी ने यह बीमारी उन्हां नूं लगनी चाहिए, इस तरह भी लोग कहते। पर अकाल पुरख वाहिगुरु जी का नियम जिहड़ा है वो साडी समझ नाल नहीं चलता। अकाल पुरख अपनी मर्जी नाल संसार विच नियम तहत करदा है, अपनी मर्जी नाल वो बदल दिंदा है। ये उहदे हुक्म विच है उन्हें संसार नूं किस तरह चलाउणा है। इसलिए साध संगत बहुत साकत बंदे कुछ इस नज़रिए तो भी नैट उत्ते फेसबुक उत्ते बोल रहे ने कि जी हुण कित्थे गए साधु संत, हुण कित्थे गए करामात करन वाले, क्योंकि लोग आपो अपने एंगल तो आपो अपनी समझ नाल व्याख्या कर रहे।
मैं एक दिन लाइव टैलीविजन तो 10 मई को सचखंड श्री दरबार साहब हरिमंदर साहब तो यह बेनती की सी कथा विच कि साध संगत ते बहुत वड्डा भुलेखा है लोगों नू, लोग अपनी समझ नाल व्याख्या कर रहे हैं। कुछ लोग इस बीमारी की आड़ विच अपने धर्म की प्रभुता कर रहे हैं। कुछ लोग कहिंदे जी असी तां पहलां तो कह रहे सी सुचमता रखनी चाहीदी है, सुचमता दे नाल लोग स्वस्थ रहिंदे ने, सुचमता ही धर्म है। इस तरह हुण लोग बार बार हाथ धो रहे ने, असी पहलां कह रहे नहीं सुचमता होनी चाहीदी है। जदों इस बीमारी की सुचमता दे वलों तुसीं व्याख्या करोगे तो गुरु ग्रंथ साहिब महाराज की बाणी दे फिर की अर्थ करांगे कि सुचे ए ना आखियन बहन जे पिंडा धोए। तो कुछ लोग कहते नहीं जी इस तरह रहना चाहिए। मैं उदन बेनती की इनू धर्म नाल जोड़ के व्याख्या ना करो। इस बीमारी की किसी धर्म नाल कोई व्याख्या नहीं है कि लो जी हुण भी लोग करते ही है, पहला साडा धर्म इस तरह कह रहा सी। इदां तां जैनी लोग जिहड़े हन साध संगत वह भी फिर रौला पाउणगे। कईआं ने कहा भी है, वह कहिंदे असीं पहले कहिंदे मूँह बन के रखना चाहिए, हुण लोग मास्क ला रहे ने, उन्हां दे धर्म का अंग है। जैनी मूँह ते कपड़ा बनते ने, मास्क पहले ला के रखते हैं। सो ये बहुत छोटी समझ है कि किसी बीमारी का किसी धर्म नाल, किसी मजहब नाल, किसी साधु संत नाल जोड़ के व्याख्या करनी। साध संगत ये बीमारी है, अकाल पुरख वाहगुरु के हुक्म विच है। अकाल पुरख रब कुछ ना कुछ दुनिया नू समझाना चाहता है। रब ने रिश्तियां दी अहमियत समझा दिती संसार के लोगों, जिहड़े मोह करके कहिंदे ओ मेरे ने मेरे ने, रब जदों विखाउण ते आउंदा उदों माफ करियो। अपने अखवाउण वाले भी उह शरीरां दे नेड़े नहीं जांदे जिन्हां दे बीमारी नेड़े चली। लोग नज़दीक नहीं जा रहे, संस्कार भी दूजे लोगों ने कीते लिफाफियां च पाता। सानूं समझाउण वास्ते जिहड़ी गल गुरु ग्रंथ साहिब महाराज की बाणी ने कही सी कि भाई सुख में आन बहुत मिल बैठत, तू तंदुरुस्त है सुखी है बड़े मित्र बन जाएंगे। दुख में संग ना कोई, दुख में कोई संगी नहीं। सुख में आन बहुत मिल बैठत, रहत चहू दिस घेरे, बिपत परी सब ही संग छाड़त, को न आवत नेरे। रब ने समझाना सी विपता विच दुनिया विच कोई साथ नहीं दिंदा, पैसे भी साथ नहीं दिंदे। फिर दूजी गल ये समझाउणी सी भाई रब रखण ते आ जाए, फुटपाथ ते सौण वाले, कुलियां विच रहण वाले, मंग के खाण वाले लोग अज भी मंगते बिल्कुल तंदुरुस्त ने, किसी नूं करोना नहीं होया। महलां विच रहण वाले अरबां की जायदाद लोग करोना की लपेट जा गए। रब ने विखाउणा सी मेरी भी कोई करामात है। जिहड़े फुटपाथ ते बैठे ने लोगों कोलों मंग के खांदे ने, साध संगत 30-32 हज़ार के करीब लुधियाने जिले में मंगते हैं। किसी मंगते नूं ये बीमारी नहीं हुई। दिल्ली बॉम्बे में हज़ारों की तादाद में मंगते ने, किसी मंगते नूं बीमारी नहीं हुई। पर बॉम्बे में वड्डे वड्डे बंगलों रहण वाले लोग जिन्हां दे घर में 30-30 नौकर ने, खाना चेक होकर जाता 3 टाइम का। साध संगत एडे वड्डे लोगों बंगलों में बैठे, महलों में बैठे, करोना हो गया। हुण की समझोगे? रब ने विखाउणा सी कि रब दी ए कला वह रखण ते आ जाए ते किसे दा बाल बिंगा नहीं होण दिंदा। सिर्फ समझाउणा सी भाई जे उहदी नज़र हट जाए तां वड्डे वड्डे अरबां खरबां पति लोग भी दुखी हो जांदे। सुख नाहीं बहुते धन खट्टे, सुख नाहीं पेखे निरत नटे, सुख नाहीं बहु देश कमाए, सर्व सुख हर हर गुण गाए। मैं उदन दरबार साहब तो जवाब दिता, जिहड़े बंदे कहिंदे हुण कित्थे गए संत, हुण बाबे किधर चले गए। साध संगत साधु संतां ने बहुत सेवा कीती इस बीमारी विच। सरकारां कोलों तां सवाए 2-3 किलो महां दी दाल तो सवाए लोकां तक कुछ नहीं पहुंचा होया। वह भी साध संगत आपो अपने बंदियां नूं लोक वंडदे रहे, लोड़बंदां तक पहुंचया नहीं।
ਇਹ ਭਾਵਨਾ ਵਾਲੇ ਜਪਣ ਵਾਲਿਆਂ ਨੇ ਗਰੀਬ ਲੋਕਾਂ ਦੀ ਸੇਵਾ ਕੀਤੀ ਹੈ, ਨਹੀਂ ਤਾਂ ਸ਼ਾਇਦ ਬਿਮਾਰੀ ਨਾਲ ਘੱਟ ਭੁੱਖ ਨਾਲ ਲੋਕ ਜ਼ਿਆਦਾ ਮਰ ਜਾਣੇ ਸੀ। ਅਗਲੀ ਗੱਲ, ਸਾਧੂ ਕਿਹਨੂੰ ਕਹਿੰਦੇ ਨੇ, ਸੰਤ ਕਿਹਨੂੰ ਕਹਿੰਦੇ ਨੇ? ਸੰਤ ਅਕਾਲ ਪੁਰਖ ਦੇ ਭਾਣੇ ਵਿੱਚ ਚੱਲਦਾ। ਹਜ਼ੂਰ ਨੇ ਬਚਨ ਕਹਿੰਦੇ, ਸੰਤ ਰਹਿਤ ਸੁਣੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨਾ ਜਾਈ। ਅਤੇ ਉਹਦੀ ਡੈਫੀਨੇਸ਼ਨ ਪਰਿਭਾਸ਼ਾ ਕਿ ਆਠ ਪਹਿਰ ਨਿਕਟ ਕਰ ਜਾਂਦੇ, ਪ੍ਰਭ ਕਾ ਕੀਆ ਮਿੱਠਾ ਮੰਨੇ। ਸੰਤ ਸਾਡੀ ਤਰ੍ਹਾਂ ਸੰਸਾਰੀ ਲੋਕਾਂ ਦੀ ਤਰ੍ਹਾਂ ਕਾਲਾ ਨਹੀਂ ਕਿ ਰੱਬ ਨੂੰ ਰੋਸ ਦੇਣ ਲੱਗ ਜਾਏ, ਉਹ ਪ੍ਰਭ ਕਾ ਕੀਆ ਮਿੱਠਾ ਮੰਨੇ। ਦੁੱਖ ਸੁੱਖ ਹਰ ਇੱਕ ਸੋਗ, ਮਹਾਨ ਅਪਮਾਨ ਉਸਤਤ ਨਿੰਦਿਆ, ਸਮ ਕਰ ਜਾਣ ਕੇ ਉਹ ਭਾਣੇ ਨੂੰ ਮਿੱਠਾ ਕਰਕੇ ਮੰਨਦਾ। ਕਿੱਡੀ ਵੱਡੀ ਪਰਲੋ ਦੁਨੀਆ 'ਤੇ ਆ ਜਾਏ, ਸੰਤ ਕਦੇ ਰੱਬ ਨੂੰ ਰੋਸ ਨਹੀਂ ਦਿੰਦਾ, ਗਲਤ ਹੈ। ਸੰਤ ਦੇ ਸਾਹਮਣੇ ਕਿੰਨਾ ਵੱਡਾ ਪਾਪੀ ਖੜਾ ਹੋਵੇ, ਉਹ ਰੱਬ ਨੂੰ ਕਦੇ ਰੋਸ ਨਹੀਂ ਦਿੰਦਾ। ਇਸ ਪਾਪੀ ਨੂੰ ਮਾਰਦੇ ਰੱਬਾ, ਸਾਧ ਸੰਗਤ ਉਹ ਪਾਪੀ ਨੂੰ ਵੀ ਪਾਪੀ ਨਹੀਂ ਕਹਿੰਦਾ। ਸੰਤ ਦੀ ਇੱਕੋ ਹੀ ਪਰਿਭਾਸ਼ਾ ਹੈ, ਉਹ ਪਾਪ ਕਰਨ ਵਾਲੇ ਨੂੰ ਵੇਖ ਕੇ ਵੀ ਕਹਿੰਦਾ, ਰੱਬਾ ਤੇਰੇ ਭਾਣੇ ਵਿੱਚ ਹੀ ਹੈ, ਜੇ ਤੂੰ ਚਾਹੁੰਦਾ ਤਾਂ ਪਾਪ ਹੋ ਰਿਹਾ। ਜੇ ਰੱਬ ਨਾ ਜਾਵੇ ਤਾਂ ਇੱਕ ਪਲ ਵਿੱਚ ਪਾਪੀ ਬੰਦੇ ਖਤਮ ਕਰਦਾ। ਇਹਦਾ ਮਤਲਬ ਅਕਾਲ ਪੁਰਖ ਦੀ ਮਰਜ਼ੀ ਹੈ ਤਾਂ ਇਹ ਸਭ ਕੁਝ ਹੋ ਰਿਹਾ। ਇਸ ਲਈ ਸਾਧੂ ਦੀ ਪਰਿਭਾਸ਼ਾ, ਉਹ ਪ੍ਰਭ ਕਾ ਕੀਆ ਮਿੱਠਾ ਮੰਨੇ, ਕਿੱਡੀ ਵੱਡੀ ਪਰਲੋ ਆ ਜਾਏ, ਉਹ ਰੱਬ ਦੇ ਕੀਤੇ ਵਿੱਚ ਦਖਲ ਨਹੀਂ ਦੇਗਾ। ਹਾਂ, ਇੱਕ ਚੀਜ਼ ਜ਼ਰੂਰ ਹੈ, ਜੇ ਉਹਦੇ ਹੁਕਮ ਰਜਾ ਵਿੱਚ ਦਖਲ ਦੇਣ 'ਤੇ ਆ ਜਾਏ, ਇੱਕ ਪਲ ਵਿੱਚ ਸਭ ਕੁਝ ਸਹੀ ਕਰ ਦੇਗਾ। ਜੇ ਉਹ ਦਖਲ ਦੇ ਦੇ, ਫਿਰ ਰੱਬ ਨੂੰ ਵੀ ਮੰਨਣਾ ਪੈਂਦਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਹੇ ਕਿ ਮੇਰੀ ਬੰਦੀ ਭਗਤ ਛਡਾਵੇ, ਰੱਬ ਦਾ ਕੀਤਾ ਰੱਬ ਦੇ ਭਗਤ ਜੇ ਕਿਤੇ ਬਚਨ ਕਰ ਦੇਣ। ਕਹਿੰਦੇ ਜੀ, ਉਹ ਪਾਣੀ ਵਿੱਚ ਜਿਹੜਾ ਜਹਾਜ਼ ਚੱਲਦਾ, ਕਹਿੰਦੇ ਅੱਛਾ ਇੱਦਾਂ ਕਹੋਵੇ ਪਾਣੀ ਵਾਲਾ ਜਹਾਜ਼ ਚਲਾਉਂਦਾ। ਕਹਿੰਦੇ ਭਾਈ ਰਹੋ, ਫਿਰ ਅੱਜ ਰਹੋਗੇ? ਕਹਿੰਦੇ ਜੀ ਰਹਿ ਲੈਂਦੇ ਹਾਂ। ਤਾਂ ਰਾਤ ਉੱਥੇ ਰਹਿ ਗਏ। ਅਗਲੇ ਦਿਨ ਜਦੋਂ ਆਗਿਆ ਮੰਗੀ, ਕਹਿੰਦਾ ਜੀ ਆਗਿਆ ਦਿਓ ਬਾਬਾ ਜੀ, ਫਿਰ ਮੈਂ ਜਾਣਾ, ਇੱਕ ਦੋ ਮਹੀਨੇ ਦੀ ਛੁੱਟੀਆਂ ਹੈ, ਰਿਸ਼ਤੇਦਾਰੀਆਂ 'ਚ ਵੀ ਜਾਣਾ, ਹੋਰ ਵੀ ਕੰਮ। ਤਾਂ ਬਾਬਾ ਜੀ ਕਹਿੰਦੇ, ਭਾਈ ਕੋਈ ਨਹੀਂ, ਜਾਣਾ ਨਹੀਂ ਹੈ, ਰਹੋ, ਥੋੜ੍ਹੇ ਦਿਨ ਹੋਰ ਰੁਕੋ। ਤਾਂ ਉਹ ਚੁੱਪ ਕਰ ਗਏ। ਇੱਕ ਦਿਨ ਲੰਘਿਆ, ਮਨ ਫਿਰ ਕਾਲਾ ਪੈ ਗਿਆ। ਅਗਲੇ ਦਿਨ ਫਿਰ ਕਹਿੰਦਾ ਜੀ ਆਗਿਆ ਦੇ ਦਿਓ। ਤਾਂ ਬਾਬਾ ਜੀ ਅੱਗਿਓਂ ਕਹਿੰਦੇ, ਭਾਈ ਜਦੋਂ ਭੇਜਣਾ ਹੋਊਗਾ ਨਾ ਭੇਜ ਦਾਂਗੇ, ਵਾਰ ਵਾਰ ਪੁੱਛਣਾ ਨਹੀਂ ਕਿ ਆਗਿਆ ਦੇ ਦਿਓ, ਰਹੋ ਇੱਥੇ ਸੇਵਾ ਕਰੋ। ਫਿਰ ਉਹ ਸੇਵਾਦਾਰ ਉਹਨਾਂ ਦੇ ਪਿੰਡੋਂ ਰਿਸ਼ਤੇਦਾਰੀ 'ਚੋਂ ਤਾਇਆ ਮਸੜ ਲੱਗਦਾ ਸੀ, ਉਹ ਬਜ਼ੁਰਗ ਨੇ ਕਿਹਾ ਵੀ ਗੱਲ ਇਸ ਤਰ੍ਹਾਂ ਪਰਮਜੀਤ ਸਿੰਘ, ਹੁਣ ਇੰਜ ਕਰ, ਕੱਪੜੇ ਘਰੋਂ ਮੰਗਾ ਲਾ, ਹੁਣ ਕੋਈ ਪਤਾ ਨਹੀਂ ਕਦੋਂ ਆਗਿਆ ਮਿਲਣੀ, ਕੀ ਪਤਾ ਤੇਰੇ ਦੋ ਮਹੀਨੇ ਦੀਆਂ ਛੁੱਟੀਆਂ ਇੱਥੇ ਲੰਘ ਜਾਏ ਡੇਰੇ ਵਿੱਚ, ਹੁਣ ਕੱਪੜੇ ਘਰੋਂ ਮੰਗਵਾ ਲਾ। ਉਹਨੇ ਪਿੰਡੋਂ ਆਪਣੇ ਕੱਪੜੇ ਮੰਗਵਾ ਲਏ, ਰਹਿਣ ਲੱਗ ਪਿਆ। ਸਾਧ ਸੰਗਤ ਪੂਰੀ ਦੋ ਮਹੀਨੇ ਦੀ ਛੁੱਟੀ ਉੱਥੇ ਲੰਘ ਗਈ ਅਤੇ ਅੱਗੇ ਨਹੀਂ ਦਿੱਤੀ ਜਾਣ ਦੀ। ਇੱਕ ਦਿਨ ਫਿਰ ਸ਼ਾਮ ਨੂੰ ਰਾਤ ਪਈ, ਕੋਈ 10:30 ਵਜੇ, ਤਾਂ ਲੰਗਰ ਵਿੱਚੋਂ ਜਿਹੜੇ ਵੱਡੇ ਬਰਤਨ ਸੀ ਪਤੀਲੇ ਧੋ ਰਹੇ ਸੀ ਦੋ ਚਾਰ ਜਣੇ, ਤਾਂ ਕੁੱਲੀ ਵਿੱਚੋਂ ਮਹਾਂਪੁਰਸ਼ ਆਏ, ਆ ਕੇ ਕਹਿੰਦੇ ਭਾਈ ਉਹ ਜਹਾਜ਼ਾਂ ਵਾਲਾ ਬੰਦਾ ਕਿੱਥੇ? ਕਹਿੰਦੇ ਜੀ ਉਹ ਪਤੀਲੇ ਧੋਂਦਾ। ਤਾਂ ਕੋਲ ਜਾ ਕੇ ਕਹਿੰਦੇ ਭਾਈ ਗੱਲ ਸੁਣ, ਇੱਥੋਂ ਕਿਸੇ ਨੂੰ ਨਾਲ ਲੈ ਜਾ, ਗੱਡੀ ਲੈ ਜਾਓ, ਲੁਧਿਆਣੇ ਜਾਓ, ਉੱਥੇ ਫਲਾਨਾ ਡਾਕਟਰ ਹੈ, ਡੁਗਰੀ ਰਹਿੰਦਾ, ਪਤਾ ਕਰ ਲਿਓ, ਉਹਦੇ ਕੋਲ ਜਾ ਕੇ ਬਈ ਆਪਣੀ ਦਵਾਈ ਦਾਰੂ ਕਰਾ। ਉਹ ਕਹਿੰਦਾ ਜੀ ਮੈਂ ਤਾਂ ਬਿਲਕੁਲ ਠੀਕ ਹਾਂ। ਕਹਿੰਦੇ ਨਹੀਂ ਭਾਈ ਤੂੰ ਜਾਓ ਤੂੰ ਦਵਾਈ ਕਰਾ। ਕਹਿੰਦੇ ਬਾਬਾ ਜੀ ਮੈਨੂੰ ਤਾਂ ਕੋਈ ਤਕਲੀਫ ਨਹੀਂ, ਹਾਂ ਮੋਢਾ ਜਿਹਾ ਇੱਕ ਦੋ ਦਿਨ ਦਾ ਦਰਦ ਕਰਦਾ ਪਰ ਕੋਈ ਤਕਲੀਫ ਨਹੀਂ। ਕਹਿੰਦੇ ਨਹੀਂ ਤੂੰ ਜਾ। ਇੰਨੀ ਗੱਲ ਕਹਿ ਕੇ ਉਹ ਮਹਾਂਪੁਰਖ ਚਲੇ ਗਏ। ਉਹਨੇ ਮਨ ਨੂੰ ਨਾਲ ਦੇ ਬੰਦਿਆਂ ਨੂੰ ਵੀ ਕਿਹਾ, ਮਨ 'ਚ ਵੀ ਸੋਚਿਆ ਤਕਲੀਫ ਕੋਈ ਨਹੀਂ, ਡਾਕਟਰ ਕੋਲ ਕੀ ਜਾਣਾ, ਜੇ ਬਾਬਾ ਜੀ ਕਹਿੰਦੇ ਨੇ ਮਹਾਂਪੁਰਸ਼ ਫਿਰ ਕੱਲ੍ਹ ਚੱਲਾਂਗੇ। 10-15 ਮਿੰਟ 20 ਮਿੰਟ ਗੁਜ਼ਰੇ ਅਤੇ ਫਿਰ ਕੁੱਲੀ 'ਚੋਂ ਬਾਹਰ ਮਹਾਂਪੁਰਸ਼ ਨਿਕਲਿਆ, ਇਹ ਬਜ਼ੁਰਗ ਸਰੀਰ, ਅਤੇ ਫਿਰ ਨਿਕਲ ਕੇ ਕਹਿੰਦੇ ਭਾਈ ਉਹ ਕਿੱਥੇ, ਤੂੰ ਗਿਆ ਨਹੀਂ ਬਈ? ਕਹਿੰਦੇ ਬਾਬਾ ਜੀ ਸਵੇਰੇ ਚੱਲ ਜਾਂਗੇ, ਹੋਇਆ ਤਾਂ ਕੁਛ ਨਹੀਂ। ਕਹਿੰਦੇ ਤੈਨੂੰ ਪੁੱਛ ਕੇ ਹੁਣ ਜਾ, ਛੇਤੀ ਗੱਡੀ ਲੰਘ ਕੇ ਜਾਓ। ਮਰੂਤੀ ਗੱਡੀ ਸੀ ਡੇਰੇ ਵਿੱਚ, ਨਾਲ ਬੰਦੇ ਨੂੰ ਲੈ ਕੇ ਲੁਧਿਆਣੇ ਚਲੇ ਗਏ। ਰਾਤ 1:30-1:30 ਵਜੇ ਦੇ ਕਰੀਬ, 1:45 ਵਜੇ ਦੇ ਕਰੀਬ ਜਾ ਕੇ ਡਾਕਟਰ ਠਾ ਲਿਆ ਉਹਨੇ, ਸਾਨੂੰ ਜੀ ਬਾਬਾ ਜੀ ਨੇ ਘੱਲਿਆ। ਉਹ ਕਹਿੰਦੇ ਦੱਸੋ। ਕਹਿੰਦੇ ਜੀ ਚੈੱਕਅਪ ਕਰੋ। ਤਾਂ ਉਹ ਸਟਿਚਰ 'ਤੇ ਪਾ ਕੇ ਡਾਕਟਰ ਉਹਦਾ ਚੈੱਕਅਪ ਕਰਨ ਲੱਗ ਪਿਆ। ਉਹ ਕਹਿੰਦਾ ਵੀ ਹੈ ਤਾਂ ਕੁਛ ਨਹੀਂ, ਸਭ ਕੁਛ ਚੈੱਕ ਕਰਦਿਆਂ ਕਰਦਿਆਂ
ਅਜੇ ਸਟੇਚਰ 'ਤੇ ਪਾਇਆ ਹੋਇਆ, ਅਚਾਨਕ ਉਹਨੂੰ ਘਬਰਾਹਟ ਹੋਈ, ਤਰੇਲੀਆਂ ਆ ਗਈਆਂ, ਕੱਪੜੇ ਗਰਮੀ ਨਾਲ ਭਿੱਜ ਗਏ, ਤਾਂ ਉਹ ਡਾਕਟਰ ਕਹਿੰਦਾ ਵੀ ਛੇਤੀ ਛੇਤੀ ਐਮਰਜੈਂਸੀ ਲੈ ਜਾਓ, ਇਹਨੂੰ ਹਾਰਟ ਅਟੈਕ ਆ ਗਿਆ। ਸਾਧ ਸੰਗਤ ਜਾ ਕੇ ਉਹਦੀ ਸਰਜਰੀ ਹੋਈ, ਸਟੰਟ ਪਿਆ। ਸਵੇਰੇ 4:30 ਵਜੇ ਦੂਜਾ ਅਟੈਕ ਹੋ ਗਿਆ। ਡਾਕਟਰ ਨੇ ਕਿਹਾ ਬਹੁਤ ਐਮਰਜੈਂਸੀ ਹੈ, ਇਹ ਤੋਂ ਪਹਿਲਾਂ ਕਿ ਡਾਕਟਰ ਕੋਈ ਹੋਰ ਪ੍ਰਬੰਧ ਵਿਚਾਰਾ ਕਰੇ, ਸਵੇਰੇ 6:30 ਵਜੇ ਤੀਜਾ ਅਟੈਕ ਹੋਇਆ, ਉਹ ਬੰਦਾ ਪੂਰਾ ਹੋ ਗਿਆ। ਉਹ ਡਾਕਟਰ ਨੇ ਨਾਲ ਆਏ ਬੰਦੇ ਨੂੰ ਕਹਿ ਦਿੱਤਾ ਵੀ ਤੁਹਾਡਾ ਬੰਦਾ ਮਰ ਗਿਆ, ਇਹਨੂੰ 3 ਅਟੈਕ ਹੋ ਗਏ ਨੇ, ਅਤੇ ਡੇਰੇ ਭਾਈ ਖਬਰ ਕਰ ਦਿਓ ਉੱਥੋਂ, ਫਿਰ ਇੱਥੋਂ ਐਂਬੂਲੈਂਸ ਭੇਜਣੀ ਹੈ ਕਿ ਉੱਥੋਂ ਮੰਗਵਾਉਣਾ। ਤਾਂ ਉਹ ਜਿਹੜਾ ਨਾਲ ਬੰਦਾ ਆਇਆ ਉਹ ਬੜਾ ਹੈਰਾਨ ਹੈ, ਰਾਤ ਬੜੇ ਤੰਦਰੁਸਤ ਗੱਲਾਂ ਕਰਦੇ ਆਏ, ਇਹ ਕੀ ਭਾਣਾ ਵਰਤ ਗਿਆ, ਜੇ ਮਹਾਂਪੁਰਸ਼ਾਂ ਘੱਲਿਆ ਫਿਰ ਇਹ ਬੰਦਾ ਮਰਨਾ ਨਹੀਂ ਸੀ ਚਾਹੀਦਾ। ਖੈਰ ਉਹਨੇ ਸਵੇਰੇ 9:30 ਵਜੇ ਲੈਂਡਲਾਈਨ ਫੋਨ ਸੀ, ਡੇਰੇ ਫੋਨ ਕਰਤਾ, ਕਹਿੰਦੇ ਬਾਬਾ ਜੀ, ਉਹ ਸੇਵਾਦਾਰ ਨੂੰ ਕਿਹਾ ਬਾਬਾ ਜੀ ਨਾਲ ਗੱਲ ਕਰਾਓ, ਕਹਿੰਦੇ ਜੀ ਉਹ ਤਾਂ ਅੰਦਰ ਹੀ ਹੈ। ਕਹਿੰਦੇ ਫਿਰ ਤੁਸੀਂ ਆਗਿਆ ਲੈ ਲਓ ਵੀ ਕਿੱਦਾਂ ਕਰਨੀ ਹੈ, ਜਿਹੜਾ ਬੰਦਾ ਰਾਤ ਜਹਾਜ਼ਾਂ ਵਾਲਾ ਭੇਜਿਆ ਲੁਧਿਆਣੇ, ਉਹਨੂੰ 3 ਅਟੈਕ ਹੋ ਗਏ, ਉਹ ਮਰ ਗਿਆ। ਕਹਿੰਦੇ ਕੋਈ ਗੱਲ ਨਹੀਂ, ਦੱਸਦੇ। ਬਾਬਾ ਜੀ 10 ਵਜੇ ਬਾਹਰ ਨਿਕਲੇ ਕੁੱਲੀ ਤੋਂ, ਤਾਂ ਸੇਵਾਦਾਰ ਨੇ ਦੱਸਿਆ, ਕਹਿੰਦੇ ਬਾਬਾ ਜੀ ਉਹ ਜਿਹੜੇ ਰਾਤੀ ਲੁਧਿਆਣੇ ਭੇਜੇ ਸੀ, ਕਹਿੰਦੇ ਹਾਂ ਦੱਸੋ ਭਾਈ ਉਹਦਾ ਕੀ ਬਣਿਆ ਜਹਾਜ਼ਾਂ ਵਾਲੇ ਦਾ। ਕਹਿੰਦੇ ਜੀ ਬਣਨਾ ਕੀ, ਉਹਨੂੰ 3 ਅਟੈਕ ਹੋ ਗਏ, ਅਤੇ ਉੱਥੋਂ ਫੋਨ ਆਇਆ ਵੀ ਉਹ ਪੂਰਾ ਹੋ ਗਿਆ। ਕਹਿੰਦੇ ਪੂਰਾ ਕਿੱਦਾਂ ਹੋ ਗਿਆ? ਕਹਿੰਦੇ ਜੀ ਬਸ ਉਹਨੂੰ ਅਟੈਕ ਹੋ ਗਿਆ। ਕਹਿੰਦੇ ਉਹ ਕਾਹਦਾ? ਕਹਿੰਦੇ ਜੀ ਹਾਰਟ ਅਟੈਕ ਹੋ ਗਿਆ। ਤਾਂ ਬਾਬਾ ਜੀ ਪੁੱਛਦੇ ਇਹ ਹਾਰਟ ਅਟੈਕ ਕੀ ਹੁੰਦਾ ਜੀ? ਸਭ ਕੁਝ ਜਾਣਦੇ ਨੇ ਸਾਧ ਸੰਗਤ, ਸਭ ਕੁਝ ਜਾਣਦੇ ਆ ਵੀ ਸਾਧੂ ਦੀ ਨਿਸ਼ਾਨੀ ਹੈ ਉਹ ਭੋਲਾ ਬਣ ਕੇ ਰਹਿੰਦਾ, ਉਹਨੂੰ ਸੰਸਾਰ ਦੀ ਕੋਈ ਖਬਰ ਨਹੀਂ। ਉਹਦਾ ਕਾਰਨ ਪਤਾ ਕੀ ਹੈ? ਉਹ ਸਰੀਰ ਕਰਕੇ ਇਸ ਲੋਕ ਵਿੱਚ ਸੰਸਾਰ ਵਿੱਚ ਰਹਿੰਦਾ, ਪਰ ਉਹਦਾ ਵਾਸਾ ਕਿਸੇ ਹੋਰ ਦੇਸ਼ ਵਿੱਚ ਹੁੰਦਾ, ਉਹਦੀ ਸੁਰਤ ਕਿਸੇ ਹੋਰ ਮੰਡਲ ਵਿੱਚ ਰਹਿੰਦੀ ਹੈ। ਉਹਨੂੰ ਸੰਸਾਰ ਦੀ ਨਿੰਦਿਆ ਚੁਗਲੀ ਬਾਅਦ ਘਾਟ ਪਾਪੀ ਅਮਾਨੀ ਕਿਸੇ ਨਾਲ ਕੋਈ ਵਾਸਤਾ ਨਹੀਂ, ਉਹਨੂੰ ਸਰੀਰ ਦਿਸਦੇ ਨੇ ਪਰ ਸੁਰਤ ਰੱਬ ਨਾਲ ਜੁੜੀ ਰਹਿੰਦੀ। ਸਾਨੂੰ ਤਾਂ ਸਾਹਮਣੇ ਸਰੀਰ ਦਿਸਦਾ, ਉਹਦੀ ਵਿਆਖਿਆ ਕਰਨ ਲੱਗ ਪਈਦਾ, ਕਿੱਦਾਂ ਦਾ ਬੰਦਾ, ਕਿਹੜੇ ਪਿੰਡ ਦਾ, ਇੱਥੇ ਗੁਆਚੇ ਰਹਿੰਦੇ ਆ। ਸੰਤ ਸੰਸਾਰ ਵਿੱਚ ਨਹੀਂ ਗੁਆਚਦਾ। ਕਦੇ ਤੁਸੀਂ ਵਿਚਾਰ ਕਰਿਓ ਹੁਣ ਘਰ ਤੋਂ ਚੱਲ ਕੇ ਇੱਥੇ ਆਇਓ, ਇੱਥੋਂ ਵਾਪਸ ਜਾਣਾ, ਰਾਹ ਜਾਂਦਿਆਂ ਕਦੇ ਸੁਰਤ ਦਾ ਅਭਿਆਸ ਕਰਿਓ, ਇੱਥੋਂ ਲੈ ਕੇ ਘਰ ਤੱਕ ਸੁਰਤ ਸੰਸਾਰ ਵਿੱਚ ਹੀ ਗੁਆਚੀ ਰਹਿੰਦੀ ਹੈ। ਜੋ ਦਿਸਦਾ ਉਹਦੇ ਵਿੱਚ ਹੀ ਗੁਆਚ ਜਾਈਦਾ, ਕੌਣ ਹੈ, ਕੀ ਹੈ, ਕਿੱਥੋਂ ਹੈ, ਪਰ ਸੰਤ ਦੀ ਸੁਰਤ ਨਹੀਂ ਗੁਆਚਦੀ। ਉਹਦਾ ਸਰੀਰ ਸੰਸਾਰ ਵਿੱਚ ਰਹਿੰਦਾ, ਸੁਰਤ ਹਮੇਸ਼ਾ ਉੱਥੇ ਜੁੜੀ ਰਹਿੰਦੀ ਹੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪੱਗ ਸ਼ਹਾਰ। ਤਾਂ ਕਹਿੰਦੇ ਜੀ ਹਾਰਟ ਅਟੈਕ ਕੀ ਹੁੰਦਾ? ਉਹ ਕਹਿੰਦਾ ਜੀ ਬਾਬਾ ਜੀ ਉਹ ਦਿਲ ਬੰਦ ਹੋ ਜਾਂਦਾ ਜੀ, ਕੰਮ ਕਰਨ ਨੂੰ ਹਟ ਜਾਂਦਾ। ਮਿੰਟ ਕੁ ਚੁੱਪ ਰਹੇ ਤਾਂ ਫਿਰ ਕਹਿੰਦੇ ਭਾਈ ਉਹ ਡਾਕਟਰ ਨੂੰ ਫੋਨ ਕਰੋ, ਮਾੜੇ ਜਿਹੇ ਉਹਨੂੰ ਦਬਾ ਦਬੂ ਕੇ ਵੇਖੇ ਜੀ ਦਿਲ ਤੋਂ, ਕੀ ਪਤਾ ਦਿਲ ਦਾ ਕੀ ਹੁੰਦਾ ਜੀ, ਕਦੇ ਇਹ ਬੰਦ ਹੋ ਜਾਂਦਾ, ਕਦੇ ਚੱਲ ਵੀ ਪੈਂਦਾ। ਕਹਿੰਦੇ ਡਾਕਟਰ ਨੂੰ ਕਹੋ ਦਬਾ ਦਬੂ ਕੇ ਵੇਖੇ, ਕਦੇ ਕਦੇ ਚੱਲ ਵੀ ਪੈਂਦਾ। ਕਹਿੰਦੇ ਮਹਾਰਾਜ ਸਤ ਵਚਨ, ਡਾਕਟਰ ਨੂੰ ਫੋਨ ਕਰਤਾ ਉਹਨੇ। ਕਹਿੰਦੇ ਜੀ ਬਾਬਾ ਜੀ ਦੀ ਆਗਿਆ ਲੈ ਲਈ ਹੈ। ਉਹ ਕਹਿੰਦੇ ਫਿਰ ਕਿੱਦਾਂ ਕਰਨੀ ਐਂਬੂਲੈਂਸ? ਕਹਿੰਦੇ ਜੀ ਐਂਬੂਲੈਂਸ ਨਹੀਂ ਭੇਜਣੀ, ਬਾਬਾ ਜੀ ਕਹਿੰਦੇ ਉਹਨੂੰ ਦਬਾ ਕੇ ਵੇਖੋ ਜੀ ਚੈਸਟ ਤੋਂ ਛਾਤੀ ਤੋਂ, ਇਹ ਪਤਾ ਨਹੀਂ ਹੁੰਦਾ। ਬਾਬਾ ਜੀ ਕਹਿੰਦੇ ਦਿਲ ਦਾ ਕੀ ਹੈ, ਕਦੇ ਬੰਦ ਹੋ ਜਾਂਦਾ, ਕਦੇ ਚੱਲ ਵੀ ਪੈਂਦਾ। ਅਤੇ ਉਹ ਡਾਕਟਰ ਨੇ ਕਿਹਾ ਸਤ ਵਚਨ ਭਾਵਨਾ ਵਾਲਾ ਸੀ, ਉਹਨੇ ਚੈਸਟ ਤੋਂ ਫਿਰ ਪੰਪਿੰਗ ਸ਼ੁਰੂ ਕੀਤੀ। ਤੁਸੀਂ ਹੈਰਾਨ ਹੋਵੋਗੇ, 13 ਮਿੰਟੋਂ ਬੰਦਾ ਪੰਪਿੰਗ ਕਰਦਾ ਰਿਹਾ ਡਾਕਟਰ, 14ਵੇਂ ਮਿੰਟ ਵਿੱਚ ਸਾਧ ਸੰਗਤ ਸਵਾਸ ਚੱਲ ਪਏ, ਹਾਰਟ ਕੰਮ ਕਰਦਾ, ਹੁਣ ਉਹ ਮਹਾਂਪੁਰਸ਼ਾਂ ਦੀ ਜਗ੍ਹਾ ਉੱਤੇ ਅੱਜ ਬੈਠੇ ਸੇਵਾ ਕਰਦੇ ਨੇ, ਬੰਦਾ ਜਿਉਂਦਾ। ਸੰਤ ਦਖਲ ਨਹੀਂ ਦਿੰਦਾ, ਜੇ ਸਹਿ ਸੁਭਾਏ ਭਾਣੇ ਵਿੱਚ ਦਖਲ ਦੇਦਾ ਤਾਂ ਰੱਬ ਨੂੰ ਸਭ ਕੁਝ ਬਦਲਣਾ ਪੈਂਦਾ। ਮੇਰੀ ਬੰਨ ਦੀ ਭਗਤ ਛਡਾਵੇ, ਬੰਨ ਦੇ ਭਗਤ ਨਾ ਛੁੱਟੇ ਮੋਏ, ਇੱਕ ਸਮੇਂ ਮੋਕੋਂ ਗਏ ਬੰਦੇ, ਤੋਫਨ ਮੋਪੇ ਜਵਾਬ ਨਾ ਹੋਏ। ਅੱਜ ਜਿਸ ਮਹਾਨ ਹਸਤੀ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਨਾ, ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਇਹ ਦਿਹਾੜਾ ਮਨਾਇਆ ਜਾ ਰਿਹਾ। ਸਾਧ ਸੰਗਤ 62 ਪਿੰਡ ਦੀ ਧਰਤੀ, ਜਿੱਥੇ 62 ਸਾਲ ਬਾਬਾ ਜੀ ਰਹੇ ਤਪੱਸਿਆ ਵਿੱਚ, ਤਾਂ ਉਸ ਜਗ੍ਹਾ ਉੱਤੇ ਲਾਹੌਰ ਦੇ ਰਾਜੇ ਦਾ ਲੜਕਾ ਜਦੋਂ ਚੜ੍ਹਾਈ ਕਰ ਗਿਆ,
ਉਹ ਬਹੁਤ ਧਾਹਾਂ ਮਾਰੇ ਰੋਵੇ ਅਤੇ ਉਹ ਸਾਈਂ ਮੀਆਂ ਮੀਰ ਨੂੰ ਉਹਨੇ ਉਲਾਂਭਾ ਦਿੱਤਾ, ਕਹਿੰਦੇ ਕੋਈ ਬ੍ਰਹਮ ਗਿਆਨੀ ਨਹੀਂ ਹੈ। ਅੱਗੇ ਕਹਿੰਦੇ ਨੇ ਸੰਤ ਬ੍ਰਹਮ ਗਿਆਨੀ ਮੁਰਦਿਆਂ ਨੂੰ ਵੀ ਜੀਣਾ ਕਰ ਸਕਦਾ, ਕੋਈ ਐਸਾ ਹੈ ਜਿਹੜਾ ਹੁਣ ਮੇਰੇ ਪੁੱਤਰ ਨੂੰ ਜਿੰਦ ਦੇ ਦੇ, ਇਹਨੂੰ ਜੀਵਨ ਦੇ ਸਕੇ? ਅਤੇ ਕਹਿੰਦੇ ਉਹ ਸਾਈਂ ਮੀਆਂ ਮੀਰ ਜੀ ਨੇ ਕਿਹਾ ਹੈ ਅਜੇ ਵੀ ਧਰਤੀ 'ਤੇ। ਰਾਜਨ, ਆਪਾਂ ਸੰਸਾਰੀ ਮੋਹ ਵਿੱਚ ਗ੍ਰਸੇ ਹੋਏ ਹੰਕਾਰੀ ਲੋਕ ਹਾਂ, ਸੰਸਾਰੀ ਲੋਕ ਹਾਂ। ਸਾਨੂੰ ਆਪਣੀ ਨਜ਼ਰ ਨਾਲ ਸੰਸਾਰ ਦੀ ਵਿਆਖਿਆ ਅਸੀਂ ਆਪਣੀ ਸਮਝ ਨਾਲ ਕਰੀ ਦੀ ਹੈ, ਇਸ ਲਈ ਸੰਤ ਨਜ਼ਰ ਨਹੀਂ ਆਉਂਦੇ, ਹੈ ਅਜੇ ਵੀ ਧਰਤੀ 'ਤੇ। ਅਤੇ ਉਹ ਰਾਜੇ ਨੇ ਪੁੱਛਿਆ ਕਿੱਥੇ ਨੇ? ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਡੇ ਸਪੁੱਤਰ, ਜਿਨ੍ਹਾਂ ਵਿੱਚ ਨਿਰੰਕਾਰ ਦੀ ਜੋਤ ਕੰਮ ਕਰਦੀ ਹੈ, ਧੰਨ ਬਾਬਾ ਸ਼੍ਰੀ ਚੰਦ ਸਾਹਿਬ ਬਾਠ ਦੀ ਧਰਤੀ 'ਤੇ ਬੈਠੇ ਨੇ, ਮਹਾਨ ਤਪਸਵੀ ਨੇ। ਕਹਿੰਦੇ ਉਹਨਾਂ ਕੋਲ ਭੇਜ ਕਿਸੇ ਨੂੰ, ਜੇ ਉਹ ਆ ਗਏ ਤੇਰਾ ਮਰਿਆ ਹੋਇਆ ਪੁੱਤਰ ਜਿਉਂਦਾ ਹੋ ਸਕਦਾ, ਪਰ ਜੇ ਉਹ ਦਖਲ ਦੇ ਦੇਣ, ਇਹ ਉਹਨਾਂ ਦੀ ਮੌਜ ਹੈ, ਉਹਨਾਂ ਨੂੰ ਕਿਸੇ ਚੀਜ਼ ਨਾਲ ਖਰੀਦਿਆ ਨਹੀਂ ਜਾ ਸਕਦਾ, ਕੋਈ ਦਬਾਅ ਨਹੀਂ ਪਾਇਆ ਜਾ ਸਕਦਾ, ਕਿਉਂਕਿ ਉਹਨੂੰ ਕਿਸੇ ਦੀ ਕਹਾਣ ਨਹੀਂ, ਨਾ ਰੱਬ ਨੂੰ ਕਿਸੇ ਦੀ ਕਹਾਣ ਹੈ, ਨਾ ਰੱਬ ਦੇ ਸੰਤ ਨੂੰ ਕਿਸੇ ਦੀ ਕਹਾਣ ਹੈ। ਇੱਕ ਮਾਰੂ ਰਾਗ ਅੰਦਰ ਸ਼ਬਦ ਆਉਂਦਾ, ਸ਼ੁਰੂ ਹੁੰਦਾ, ਮਾਰੂ ਮਹੱਲਾ ਪੰਜਵਾਂ, ਸੰਗੀ ਜੋਗੀ ਨਾਰ ਲਪਟਾਣੀ, ਉਰਜ ਰਹੀ ਰੰਗ ਰਸ ਮਾਣੀ, ਕਿਰਤ ਸੰਜੋਗੀ ਭੈ ਇਕੱਤਰਾ ਕਰਤੇ ਭੋਗ ਬਿਲਾਸਾ ਹੈ। ਉੱਥੇ ਸ਼ਬਦ ਆਉਂਦਾ, ਧੰਨ ਕਹੇ ਤੂੰ ਵਸ ਮੈਂ ਨਾਲੇ ਪ੍ਰਿਆ ਸੁਖ ਵਾਸੀ ਬਾਲ ਗੋਪਾਲੇ, ਤੁਝੇ ਬਿਨਾ ਹੋ ਕਿਤੀ ਨਾ ਲਿਖੇ ਬਚਨ ਦੇ ਛੋੜਨਾ ਜਾਸਾ ਹੈ। ਫਿਰ ਰੱਬ ਦੀ ਗੱਲ ਕੀਤੀ, ਪਿਰ ਕਹਿਆ ਹੋ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ, ਨਾ ਉਹਨੂੰ ਕਿਸੇ ਦੀ ਕਾਣ ਹੈ, ਨਾ ਮਛੰਦਗੀ ਹੈ, ਉਹਨੂੰ ਪੈਸਿਆਂ ਨਾਲ ਧਨ ਨਾਲ ਕਿਸੇ ਕਾਣ ਨਾਲ ਖਰੀਦਿਆ ਨਹੀਂ ਜਾ ਸਕਦਾ। ਹਾਂ, ਮੌਜ ਵਿੱਚ ਦਖਲ ਦੇ ਦੇਣਾ ਆਪਣੀ ਮਰਜ਼ੀ। ਕਹਿੰਦੇ ਸਾਈਂ ਮੀਆਂ ਮੀਰ ਦੇ ਕਹਿਣ ਉੱਤੇ ਰਾਜੇ ਨੇ ਮੰਤਰੀ ਘੱਲਿਆ, ਹਾਥੀ ਘੱਲਿਆ, ਪਾਲਕੀ ਲਾ ਕੇ, ਬਾਬਾ ਜੀ ਨੂੰ ਬੇਨਤੀ ਕਰੋ, ਜੇ ਬਾਬਾ ਸ਼੍ਰੀ ਚੰਦ ਸਾਹਿਬ ਮੰਨ ਗਏ ਤਾਂ ਪਾਲਕੀ ਉੱਤੇ ਬਿਠਾ ਕੇ ਲਿਆਇਓ ਹਾਥੀ। ਇਹ ਸੱਚ ਹੈ ਸਾਹ ਸੰਗਤ, ਲੋਕਾਂ ਨੂੰ ਭੁਲੇਖਾ ਰਹਿੰਦਾ ਹੈ ਕਿ ਨਹੀਂ? ਇੱਕ ਚੀਜ਼ ਜਾਣਿਓ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਲੋਕ ਕਹਿੰਦੇ ਨਾ ਹੁਣ ਨਹੀਂ ਜੀ ਕੋਈ ਸੰਤ ਸਾਧ, ਹੁਣ ਕਿੱਦਾਂ ਡੇਰੇ ਬੰਦ ਹੋ ਗਏ, ਬਹੁਤ ਕੁਝ ਚੱਲ ਰਿਹਾ, ਕਹਿਣ ਵਾਲੇ ਨੈੱਟ ਉੱਤੇ ਬਹੁਤ ਕੁਝ ਕਹਿ ਰਹੇ। ਸਾਹ ਸੰਗਤ, ਇਹ ਸੱਚ ਹੈ ਕਿ ਦੁਨੀਆਂ ਵਿੱਚ ਆਰਟੀਫਿਸ਼ਲ ਗਹਿਣੇ ਬਹੁਤ ਨੇ, ਸੋਨੇ ਦੇ ਰੰਗ ਦੇ ਗਹਿਣੇ ਬਹੁਤ ਨਜ਼ਰ ਆਉਂਦੇ ਨੇ, ਬਾਜ਼ਾਰ ਨਕਲੀ ਗਹਿਣੇ ਨਾਲ ਭਰਿਆ ਪਿਆ, ਨਕਲੀ ਗਹਿਣੇ ਸੋਨਾ ਸਸਤਾ ਮਿਲਦਾ, ਉਹਦੀ ਅਸਲ ਨਾਲੋਂ ਚਮਕ ਹੀ ਵੱਧਦਾ। ਪਰ ਸਾਧ ਸੰਗਤ, ਇੰਨਾ ਸਭ ਕੁਝ ਹੁੰਦਿਆਂ ਇਹ ਵੀ ਸੱਚ ਹੈ ਕਿ ਅਸਲੀ ਸੋਨਾ ਵੀ ਲੋਕਾਂ ਕੋਲ ਮੌਜੂਦ ਹੈ। ਇਹ ਠੀਕ ਹੈ ਤੋਲਿਆਂ ਵਿੱਚ, ਗ੍ਰਾਮਾਂ ਵਿੱਚ ਹੋਏਗਾ, ਕਿਲੋਆਂ ਅਤੇ ਕੁਇੰਟਲਾਂ ਵਿੱਚ ਨਹੀਂ, ਪਰ ਸੋਨਾ ਮੌਜੂਦ ਹੈ ਲੋਕਾਂ ਕੋਲ। ਆਰਟੀਫਿਸ਼ਲ ਲੋਕਾਂ ਕੋਲ ਹਾਰ ਸ਼ਿੰਗਾਰ ਦੇ ਪੂਰੇ ਸੈੱਟ ਹੋ ਸਕਦੇ, ਪਰ ਇਹਦਾ ਭਾਵ ਅਰਥ ਇਹ ਥੋੜ੍ਹੀ ਵੀ ਸੋਨਾ ਖਤਮ ਹੋ ਗਿਆ। ਸੋਨਾ ਵੀ ਹੈ, ਭਾਵੇਂ ਲੋਕਾਂ ਕੋਲ ਤੋਲਿਆਂ ਵਿੱਚ, ਗ੍ਰਾਮਾਂ ਵਿੱਚ ਕਿਉਂ ਨਾ ਹੋਵੇ, ਕਿਲੋਆਂ ਕੁਇੰਟਲਾਂ ਵਿੱਚ ਨਾ ਵੀ ਹੋਵੇ, ਪਰ ਸੋਨਾ ਤਾਂ ਵੀ ਮੌਜੂਦ ਹੈ। ਇੱਦਾਂ ਸਾਧ ਸੰਗਤ, ਦੰਭ ਪਖੰਡ ਸੰਸਾਰ ਵਿੱਚ ਹੋ ਸਕਦਾ, ਪਰ ਜਪਣ ਅਤੇ ਭਗਤੀ ਵਾਲੇ ਵੀ ਮੌਜੂਦ ਨੇ, ਇਹ ਵੀ ਗੱਲ ਮੰਨਣੀ ਪਏ। ਅਸਲੀ ਭਗਤੀ ਵਾਲੇ ਸੰਤ ਵੀ ਮੌਜੂਦ ਨੇ, ਇਹ ਹੋਏ ਨਹੀਂ ਸਕਦਾ ਕਿ ਧਰਤੀ ਉੱਤੇ ਕਦੇ ਕੋਈ ਸੰਤ ਨਾ ਹੋਵੇ। ਜਦੋਂ ਸਾਈਂ ਮੀਆਂ ਮੀਰ ਸਾਹਿਬ ਨੇ ਕਿਹਾ, ਕਹਿੰਦੇ ਜੀ ਜਾਓ ਬਾਠ ਪਿੰਡ ਭੇਜ ਦਿਓ, ਮੰਤਰੀ ਭੇਜੇ, ਹਾਥੀ ਘੱਲਿਆ, ਪਾਲਕੀ ਸਜਾ ਕੇ, ਅਤੇ ਬਾਬਾ ਜੀ ਨੂੰ ਬੇਨਤੀ ਕੀਤੀ, ਕਹਿੰਦੇ ਜੀ ਲਾਹੌਰ ਦੇ ਰਾਜੇ ਨੇ ਮੰਤਰੀ ਘੱਲਿਆ, ਮੰਤਰੀ ਮਿਲਿਆ, ਉਹਨੇ ਅਰਜ਼ ਕੀਤੀ ਜੀ ਬਾਦਸ਼ਾਹ ਦਾ ਪੁੱਤਰ ਚੜ੍ਹਾਈ ਕਰ ਗਿਆ, ਸਾਈਂ ਮੀਆਂ ਮੀਰ ਨੇ ਸਿਫਾਰਿਸ਼ ਕੀਤੀ ਹੈ, ਤੁਹਾਨੂੰ ਬੇਨਤੀ ਹੈ ਜੇ ਤੁਸੀਂ ਤਰਸ ਕਿਰਪਾ ਕਰੋ ਅਤੇ ਤੁਹਾਡੇ ਵਾਸਤੇ ਰਾਜੇ ਨੇ ਹਾਥੀ ਘੱਲਿਆ। ਬਾਬਾ ਜੀ ਮੁਸਕਰਾ ਪਏ, ਕਹਿੰਦੇ ਹਾਥੀ ਜਿਹੜੇ ਰਾਜੇ ਨੇ ਘੱਲਿਆ ਨਾ, ਘੱਲਣ ਲੱਗਿਆਂ ਉਹਦੇ ਮਨ ਵਿੱਚ ਰੰਚਕ ਮਾਤਰ ਇੰਨਾ ਜ਼ਰੂਰ ਆਇਆ ਕਿ ਬਾਬਾ ਸ਼੍ਰੀ ਚੰਦ ਸਾਹਿਬ ਨੇ ਆਏ ਜਾਣਾ, ਕਿਹੜੇ ਸਾਧੂ ਸੰਤ ਵਾਸਤੇ ਕਿਸੇ ਰਾਜੇ ਨੇ ਕਦੇ ਹਾਥੀ ਘੱਲਿਆ ਹੋਣਾ, ਕਿਸੇ ਨੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਹਾਥੀ ਵੀ ਭੇਜਿਆ ਹੋਏਗਾ। ਕਹਿੰਦੇ ਰਾਜੇ ਦੇ ਮਨ ਵਿੱਚ ਰੰਚਕ ਮਾਤਰ ਹੰਕਾਰ, ਮੇਰੇ ਵਰਗਾ ਕਿਸੇ ਨੇ ਇੰਨਾ ਸਨਮਾਨ ਨਹੀਂ ਕੀਤਾ ਹੋਣਾ, ਕੌਣ ਹਾਥੀ ਘੱਲਦਾ, ਮੈਂ ਇਕੱਲਾ ਮੰਤਰੀ ਨਹੀਂ, ਨਾਲ ਹਾਥੀ ਵੀ ਘੱਲ ਰਿਹਾ, ਪਾਲਕੀ ਲਾ ਕੇ ਘੱਲ ਰਿਹਾ। ਪਾਲਕੀਆਂ ਹਾਥੀ ਤੇ ਵੱਡੇ ਵੱਡੇ ਬਾਦਸ਼ਾਹਾਂ ਵਾਸਤੇ ਹੁੰਦੀਆਂ ਨੇ,
ਅਤੇ ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਉਹ ਵਜ਼ੀਰ ਜਾਂ ਆਪਣੇ ਰਾਜੇ ਨੂੰ ਕਹਿ ਦੇ ਰਾਜੇ ਦਾ ਇਕੱਲਿਆਂ ਹਾਥੀ ਸਾਡਾ ਭਾਰ ਨਹੀਂ ਚੁੱਕ ਸਕਦਾ। ਮੰਤਰੀ ਬੜਾ ਹੈਰਾਨ ਹੋਇਆ, ਕਹਿੰਦਾ ਜੀ ਹਾਥੀ ਕਿਉਂ ਨਹੀਂ ਭਾਰ ਚੁੱਕ ਸਕਦਾ? ਕਹਿੰਦੇ ਜੇ ਤੈਨੂੰ ਵਿਸ਼ਵਾਸ ਨਹੀਂ ਫਿਰ ਵਿਖਾ ਦੇਈਏ। ਕਹਿੰਦੇ ਮਹਾਰਾਜ ਹਾਥੀ ਤਾਂ ਬਹੁਤ ਤਾਕਤਵਰ ਹੈ, ਤੁਹਾਡਾ ਸਰੀਰ ਕਿਹੜਾ ਬਹੁਤ ਭਾਰ ਹੈ, ਨਾਲੇ ਹਾਥੀ ਭਾਰ ਕਿਉਂ ਨਹੀਂ ਚੁੱਕ ਸਕਦਾ? ਅਤੇ ਬਾਬਾ ਜੀ ਕੋਲ ਗਏ, ਜਾ ਕੇ ਮੋਢੇ ਤੋਂ ਲੋਈ ਲਾਈ, ਲਾ ਕੇ ਸਾਧ ਸੰਗਤ ਹਾਥੀ ਦੀ ਪਾਲਕੀ ਵਿੱਚ ਰੱਖੀ। ਕਹਿੰਦੇ ਜਾ ਜੇ ਸਾਡੀ ਲੋਈ ਲੈ ਜਾਏ ਨਾ ਇਕੱਲਾ ਹਾਥੀ ਤਾਂ ਵੀ ਮੰਨ ਜਾਵੇ। ਬਾ ਪਾਲਕੀ ਵਿੱਚ ਲੋਈ ਰੱਖਣ ਦੀ ਦੇਰ ਸੀ, ਹਾਥੀ ਦੇ ਚੰਗਾੜੇ ਨਿਕਲ ਗਏ, ਉੱਚੀ ਉੱਚੀ ਆਵਾਜ਼ ਵਿੱਚ ਕੂਕਿਆ, ਬਹਿ ਗਿਆ ਉਸੇ ਜਗ੍ਹਾ 'ਤੇ। ਅਤੇ ਬਾਬਾ ਜੀ ਨੇ ਲੋਈ ਚੁੱਕ ਕੇ ਮੋਢੇ 'ਤੇ ਧਰ ਲਈ। ਕਹਿੰਦੇ ਜਾ ਮੰਤਰੀ ਦੱਸ ਦੇ ਰਾਜੇ ਨੂੰ ਜਿਹੜਾ ਹਾਥੀ ਉਹਨੇ ਘੱਲਿਆ, ਹਾਥੀ ਤਾਂ ਸਾਡੀ ਲੋਈ ਨਹੀਂ ਲਿਜਾ ਸਕਦਾ, ਸਾਨੂੰ ਕੀ ਲੱਗ ਜਾ। ਰਹੀ ਗੱਲ ਬਾਬਾ ਸ਼੍ਰੀ ਚੰਦ ਸਾਹਿਬ ਨੇ ਕਿਹਾ ਬਾਬੇ ਸਾਈਂ ਮੀਆਂ ਮੀਰ ਦੀ ਸਿਫਾਰਿਸ਼ ਕਰਕੇ, ਉਹ ਭਗਤੀ ਵਾਲੀ ਰੂਹ ਹੈ। ਅਤੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਕਿਹਾ ਉਹਨਾਂ ਦੀ ਸਿਫਾਰਿਸ਼ ਕਰਕੇ ਅਸੀਂ ਜ਼ਰੂਰ ਆਵਾਂਗੇ। ਕਿਸੇ ਭਗਤੀ ਵਾਲੇ ਨੇ ਸਿਫਾਰਿਸ਼ ਕੀਤੀ ਹੈ, ਕਿਸੇ ਬਖਸ਼ੇ ਹੋਏ ਨੇ ਤੁਹਾਨੂੰ ਸਾਡੇ ਲਈ ਸਿਫਾਰਿਸ਼ ਕਰਕੇ ਘੱਲਿਆ, ਤਾਂ ਜ਼ਰੂਰ ਆਵਾਂਗੇ। ਸਾਧ ਸੰਗਤ ਕਈ ਵਾਰ ਬੰਦੇ ਦੇ ਮੂੰਹ ਨੂੰ ਕੰਮ ਨਹੀਂ ਹੁੰਦਾ, ਕੋਈ ਸਿਫਾਰਿਸ਼ ਹੀ ਚੰਗਾ ਆ ਜਾਵੇ ਉਹਦੇ ਮੂੰਹ ਨੂੰ ਕੰਮ ਹੋ ਜਾਂਦਾ। ਇਹ ਇਕੱਲਾ ਦੁਨਿਆਵੀ ਕੰਮਾਂ 'ਚ ਸਿਫਾਰਿਸ਼ ਨਹੀਂ, ਰੱਬ ਦੇ ਘਰ ਵਿੱਚ ਵੀ ਸਿਫਾਰਿਸ਼ ਚੱਲਦੀ ਹੈ। ਕਿਸੇ ਬਖਸ਼ੇ ਹੋਏ ਦੀ ਜਾਮਣੀ ਪੈ ਜਾਏ ਤਾਂ ਸਾਧ ਸੰਗਤ ਬੰਦਾ ਬਖਸ਼ਿਆ ਜਾਂਦਾ। ਬਾਬਾ ਸ਼੍ਰੀ ਚੰਦ ਸਾਹਿਬ ਨੇ ਕਿਹਾ ਬਖਸ਼ੇ ਹੋਏ ਦੀ ਸਿਫਾਰਿਸ਼ ਹੈ, ਆਵਾਂਗੇ ਜ਼ਰੂਰ। ਚਲੇ ਗਏ। ਰਾਜੇ ਦੇ ਦਰਬਾਰ ਵਿੱਚ ਸੋਗ ਪਿਆ ਹੋਇਆ, ਨੌਜਵਾਨ ਪੁੱਤਰ ਚੜ੍ਹਾਈ ਕਰ ਗਿਆ, ਰਾਣੀਆਂ ਰੋ ਰਹੀਆਂ ਨੇ, ਬਿਰਲਾਪ ਹੋ ਰਿਹਾ, ਸਭ ਦੇ ਚਿਹਰੇ 'ਤੇ ਉਦਾਸੀ ਹੈ। ਅਤੇ ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਪਹੁੰਚੇ, ਸਾਈਂ ਮੀਆਂ ਮੀਰ ਨੇ ਉੱਠ ਕੇ ਸਲਾਮ ਕੀਤੀ, ਬਾਦਸ਼ਾਹ ਨੇ ਉੱਠ ਕੇ ਸਿੱਧਾ ਕੀਤਾ। ਅਤੇ ਬਾਬਾ ਜੀ ਨੇ ਜਾਂਦਿਆਂ ਕਹਿੰਦੇ ਆਪਣੀਆਂ ਜਿਹੜੀਆਂ ਸੁਨਹਿਰੀ ਜੱਟਾਂ ਸਨ, ਇੱਕ ਜੱਟ ਵਿੱਚੋਂ ਦੋ ਬੂੰਦਾਂ ਇਸ ਤਰ੍ਹਾਂ ਜਲ ਨਿਚੋੜ ਕੇ ਬਾਦਸ਼ਾਹ ਦੇ ਪੁੱਤਰ ਦੇ ਮੂੰਹ ਵਿੱਚ ਪਾਇਆ, ਉਸੇ ਵਕਤ ਤੋਂ ਜੀਵਤ ਹੋ ਗਏ। ਹੁਣ ਇਹਨੂੰ ਸੰਸਾਰ ਦੀਆਂ ਗੱਲਾਂ 'ਚ ਵਿਆਖਿਆ ਨਹੀਂ ਤੁਸੀਂ ਕਰ ਸਕਦੇ। ਲੋਕ ਕਹਿਣਗੇ ਮੁਰਦਾ ਕਿਵੇਂ ਜਿੰਦਾ ਹੋ ਗਿਆ? ਸਾਧ ਸੰਗਤ 'ਤੇ ਸੱਚ ਹੈ, ਇਕੱਲਾ ਆਤਮਕ ਤੌਰ 'ਤੇ ਨਹੀਂ ਕਿ ਸਤਿਗੁਰ ਮੇਰਾ ਮਹਾਰਜ ਵੱਲ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹਿੰਦੇ ਸਲੋਕ ਮਹੱਲਾ ਪਹਿਲਾ, ਸ਼ੀਆਂ ਵਾਜਾਂ ਚਰਗਾਂ ਕੋਈਆਂ ਇਹਨਾਂ ਖਵਾਲੇ, ਘਾਹ ਘਾਹ ਖਾਣ ਅਤੇ ਨਾ ਮਾਸ ਖਵਾਲੇ। ਇਹ ਸਭ ਕੁਝ ਉਲਟ ਬਿਰਤੀ ਹੈ, ਸੰਸਾਰ ਵਿੱਚ ਕੁਝ ਹੋਰ ਹੈ, ਰੱਬ ਕੁਝ ਹੋਰ ਕਰ ਦਿੰਦਾ। ਨਦੀਆਂ ਵਿੱਚ ਟਿੱਬੇ ਦੇ ਖੱਲੇ ਥੱਲੀ ਕਰਿਆ ਸਗਾ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ, ਜਿੱਤੇ ਜੀ ਜੀ ਬਾਲੇ ਸਾਹ। ਅਤੇ ਅਗਲੀ ਪੰਕਤੀ ਹੈ ਜੀ ਬਾਲੇ ਤਾਂ ਕਿ ਅਸਾ, ਜੇ ਰੱਖਣ 'ਤੇ ਹਜੇ ਬਿਨਾਂ ਸਾਹ ਤੋਂ ਰੱਖ ਦਿੰਦਾ। ਸਾਧ ਸੰਗਤ ਇਹ ਰੱਬ ਦੇ ਘਰ ਦੀ ਵਡਿਆਈ ਹੈ, ਇਹਨੂੰ ਦੁਨੀਆ ਦੀ ਅਕਲ ਨਾਲ ਕਦੇ ਵੀ ਤੁਸੀਂ ਵਿਆਖਿਆ ਨਹੀਂ ਕਰ ਸਕਦੇ, ਸੰਸਾਰ ਦੀ ਸਮਝ ਨਾਲ ਨਹੀਂ। ਬਹੁਤੇ ਲੋਕ ਕਹਿੰਦੇ ਜੀ ਐਂ ਕਿਵੇਂ ਹੋ ਗਿਆ, ਗੁਰੂ ਸਾਹਿਬਾਨਾਂ 'ਤੇ ਤਰਕ। ਅਤੇ ਸਾਧ ਸੰਗਤ ਮਾਫ ਕਰਿਓ, ਗੁਰੂ ਨੂੰ ਆਪਣੇ ਵਰਗਾ ਕਦੇ ਨਾ ਸਮਝਿਓ। ਹਾਂ, ਉਹਦਾ ਸਰੀਰ ਸਾਡੇ ਵਰਗਾ ਹੋ ਸਕਦਾ ਹੈ, ਉਹਦੀ ਪੈਦਾਇਸ਼ ਕਿਸੇ ਮਾਤਾ ਪਿਤਾ ਤੋਂ ਕਿਸੇ ਪਿੰਡ ਵਿੱਚ ਹੋ ਸਕਦੀ ਹੈ, ਉਹਦਾ ਸਰੀਰ ਪੰਜ ਭੂਤਕ ਹੋ ਸਕਦਾ, ਪਰ ਗੁਰੂ ਨੂੰ ਆਪਣੇ ਵਰਗਾ ਨਾ ਸਮਝਿਓ। ਆਮ ਇਨਸਾਨ ਵਿੱਚ ਅਤੇ ਗੁਰੂ ਵਿੱਚ ਬਹੁਤ ਵੱਡਾ ਅੰਤਰ ਹੈ ਸਾਧ ਸੰਗਤ। ਇਸ ਲਈ ਦੁਨੀਆ ਦੇ ਲੋਕ ਭੁਲੇਖਾ ਖਾ ਜਾਂਦੇ ਨੇ, ਉਹ ਕਹਿੰਦੇ ਵੀ ਸਰੀਰ ਐਂ ਕਿਵੇਂ ਕਰ ਸਕਦਾ, ਉਹ ਸਰੀਰਾਂ ਦੀ ਦੁਨੀਆ ਵਿੱਚ ਰਹਿੰਦੇ ਨੇ। ਇਸ ਗੱਲ ਦੀ ਇਹ ਹਕੀਕਤ ਹੈ, ਜਿਹੜੀ ਚੀਜ਼ ਸਮੇਂ ਵਿੱਚ ਪੈਦਾ ਹੁੰਦੀ ਹੈ, ਸਮਾਂ ਉਹਨੂੰ ਪੁਰਾਣਾ ਕਰ ਦਿੰਦਾ, ਸਮਾਂ ਮਿਟਾ ਦਿੰਦਾ। ਸਰੀਰ ਸਮੇਂ 'ਚ ਪੈਦਾ ਹੋਇਆ, ਇਹ ਜਵਾਨੀ ਵਿੱਚ ਆਉਂਦਾ, ਬੁਢੇਪੇ 'ਚ ਆਉਂਦਾ, ਮਰ ਜਾਂਦਾ। ਤਾਂਹੀਓ ਸਾਧ ਸੰਗਤ, ਗੁਰੂ ਕਦੇ ਸਮੇਂ ਵਿੱਚ ਨਹੀਂ, ਤਨ ਨੂੰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਤਾਂਹੀਓ ਗੁਰੂ ਨੂੰ ਤਨ ਤੋਂ ਅੱਗੇ ਦੀ ਗੱਲ ਕਹੀ, ਤਨ ਗੁਰੂ ਨਹੀਂ। ਕਿਉਂਕਿ ਸਾਧ ਸੰਗਤ ਜਿੰਨਾ ਸਭ ਕੁਝ ਉਹ ਕਾਲ ਦੇ ਬਸ ਹੈ, ਜੋਤ ਨੂੰ ਇਸੇ ਲਈ ਗੁਰੂ ਕਿਹਾ ਵੀ ਜੋਤ ਕਾਲ ਤੋਂ ਰਹਿਤ ਹੈ। ਵੱਡੇ ਵੱਡੇ ਬਾਦਸ਼ਾਹਾਂ ਦੇ ਬਣੇ ਹੋਏ ਮਹਿਲ ਖੰਡਰ ਬਣ ਜਾਂਦੇ ਨੇ ਵਕਤ ਪਗ, ਸਮੇਂ ਨੇ ਉਹ ਮਹਿਲ ਪੁਰਾਣੇ ਕਰਤੇ, ਸਮੇਂ ਨੇ ਕਿਲੇ ਪੁਰਾਣੇ ਕਰ ਦਿੱਤੇ, ਸਮੇਂ ਨੇ ਰਾਜਿਆਂ ਦੀਆਂ ਇਮਾਰਤਾਂ ਨੂੰ ਖੰਡਰ ਬਣਾ ਦਿੱਤਾ। ਪਰ ਸਾਧ ਸੰਗਤ ਜੇ ਸਮਾਂ ਕੰਮ ਨਹੀਂ ਕਰਦਾ, ਸਿਰਫ ਇੱਕ ਚੀਜ਼ 'ਤੇ ਕੰਮ ਨਹੀਂ ਕਰਦਾ, ਉਹ ਭਗਤੀ ਕਰਨ ਵਾਲੀ ਉਸ ਜੋਤ 'ਤੇ ਕੰਮ ਨਹੀਂ ਕਰਦਾ, ਜੋਤ ਸਦਾ ਹੀ ਨਵੀਂ ਰਹਿੰਦੀ ਹੈ। ਤਾਂਹੀਓ ਪਾਤਸ਼ਾਹ ਦੇ ਬਚਨ ਪੜ੍ਹੋ ਕਿ ਸਾਹਿਬ ਮੇਰਾ ਨੀਤ ਨਵਾਂ,
ਸਰੀਰ ਪੁਰਾਣੇ ਹੋ ਸਕਦੇ ਨੇ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾ ਤਾਰ ਅੰਧਨ ਸਾਹਿਬ ਸੇਵੀਏ ਅੰਤ ਛਡਾਏ ਸੋਏ ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਇਹ ਗੁਰੂ ਦੀ ਵਡਿਆਈ ਹੈ। ਜੈ ਜੈ ਕਾਰ ਹੋ ਗਈ। ਰਾਜੇ ਨੇ ਕਿਹਾ ਮਹਾਰਾਜ ਹਾਥੀ 'ਤੇ ਕਿਉਂ ਨਹੀਂ ਬੈਠੇ? ਕਹਿਣ ਲੱਗੇ ਤੇਰੇ ਅੰਦਰ ਦਾ ਹੰਕਾਰ ਧੋਣਾ ਸੀ। ਉਹ ਸੱਜਣਾ ਤੇਰਾ ਹੰਕਾਰ ਦਾ ਕੱਲਿਆ ਹਾਥੀ ਭਗਤੀ ਕਰਨ ਵਾਲਿਆਂ ਦਾ ਭਾਰ ਨਹੀਂ ਚੱਲ ਸਕਦਾ। ਇਹ ਤਾਂ ਜੇ ਅੱਜ ਤੇਰੇ ਪੁੱਤਰ ਨੂੰ ਜੀਵਨ ਦਾਨ ਦਿੱਤਾ, ਆ ਕੋਲ ਭਗਤੀ ਵਾਲਾ ਖਲੋਤਾ, ਸਾਈਂ ਮੀਆਂ ਮੀਰ ਦੀ ਸਿਫਾਰਿਸ਼ ਕਰਕੇ ਸਾਨੂੰ ਆਉਣਾ ਪਿਆ। ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰਨੀ। ਇਤਿਹਾਸ ਵਿੱਚ ਬੜੀ ਜੈ ਜੈਕਾਰ ਹੋਈ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਦੀ। ਅਤੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਬਾਠ ਬੈਠਿਆਂ ਬੈਠਿਆਂ ਕੰਨਾਂ ਵਿੱਚ ਖਬਰ ਪਈ, ਸਭ ਕੁਝ ਜਾਣਦੇ ਸਨ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਗ੍ਹਾ ਉੱਤੇ ਤਖ਼ਤ ਸਿੰਘਾਸਣ 'ਤੇ ਚੌਥਾ ਪਾਤਸ਼ਾਹ ਕੋਈ ਗੁਰੂ ਰਾਮਦਾਸ ਬੈਠ ਗਿਆ। ਅਤੇ ਬਾਬਾ ਸ਼੍ਰੀ ਚੰਦ ਸਾਹਿਬ ਉੱਠੇ ਆਪਣੇ ਸੇਵਾਦਾਰਾਂ ਨੂੰ ਲੈ ਕੇ, ਕਹਿੰਦੇ ਚਲੋ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਚੱਲੀਏ। ਕਹਿੰਦੇ ਬਾਬਾ ਜੀ ਕਿਉਂ? ਕਹਿੰਦੇ ਗੁਰੂ ਨਾਨਕ ਦੇ ਸਿੰਘਾਸਣ ਤਖ਼ਤ ਉੱਤੇ ਕੋਈ ਚੌਥਾ ਪਾਤਸ਼ਾਹ ਬੈਠਾ। ਕਹਿੰਦੇ ਨੇ ਬਚਪਨ ਵਿੱਚ ਉਹਦੇ ਮਾਂ ਪਿਓ ਗੁਜ਼ਰ ਗਏ, ਛੋਟੀ ਉਮਰੇ 8 ਸਾਲ ਦੀ ਉਮਰ ਵਿੱਚ ਹੀ ਘੁੰਗਣੀਆਂ ਵੇਚਣ ਲੱਗ ਪਿਆ, 12-14 ਸਾਲ ਦੀ ਉਮਰ ਵਿੱਚ ਛੋਲੇ ਵੇਚ ਕੇ ਗੁਜ਼ਾਰਾ ਕਰਦੇ ਰਹੇ। ਅਤੇ ਛੋਲੇ ਵੇਚਣ ਵਾਲਾ ਗੁਰੂ ਅਮਰਦਾਸ ਦਾ ਫਿਰ ਦਮਾਦ ਜਵਾਈ ਬਣ ਗਿਆ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਖ਼ਤ ਸਿੰਘਾਸਣ ਦਾ ਮਾਲਕ ਹੋ ਗਿਆ। ਕਹਿੰਦੇ ਵੇਖੀਏ ਤਾਂ ਸਹੀ, ਇਹੋ ਜਿਹਾ ਕਿਹੜਾ ਗੁਣ ਹੈ ਉਸ ਜੇਠੇ ਗੁਰੂ ਰਾਮਦਾਸ ਵਿੱਚ ਜਿਹੜਾ ਗੁਰੂ ਨਾਨਕ ਦੇ ਸਿੰਘਾਸਣ ਦਾ ਮਾਲਕ ਹੋ ਗਿਆ। ਕਿ ਛੋਲੇ ਘੁੰਗਣੀਆਂ ਵੇਚਣ ਵਾਲਾ, ਜਿਹਨੂੰ ਲੋਕ ਅਨਾਥ ਕਹਿੰਦੇ ਸੀ, ਜਿਹਨੂੰ ਕਹਿੰਦੇ ਸੀ ਰਹਿਣ ਵਾਸਤੇ ਘਰ ਨਹੀਂ, ਜਿਹਨੂੰ ਕਹਿੰਦੇ ਸੀ ਨਾਨੀ ਪਾਲਦੀ ਹੈ, ਮਾਂ ਪਿਓ ਮਰ ਗਿਆ, ਲੋਕ ਅਨਾਥ ਅਤੇ ਯਤੀਮ ਕਹਿੰਦੇ ਸੀ, ਅੱਜ ਗੁਰੂ ਨਾਨਕ ਮਾਲਕ ਬਣ ਗਿਆ, ਗੁਰੂ ਨਾਨਕ ਦੀ ਜੋਤ ਦੇ ਮਾਲਕ ਹੋ ਗਏ। ਕਹਿੰਦੇ ਵੇਖੀਏ ਤਾਂ ਸਹੀ ਕੀ ਗੁਣ ਹੈ। ਚੱਲ ਪਏ, ਵੱਡੀ ਉਮਰ ਬਾਬਾ ਸ਼੍ਰੀ ਚੰਦ ਸਾਹਿਬ ਦੀ, ਪਹੁੰਚ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ, ਐਂ ਦੀਵਾਨ ਲੱਗਾ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਿੰਘਾਸਣ 'ਤੇ ਬੈਠੇ, ਕੀਰਤਨ ਹੋ ਰਿਹਾ। ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਦਰਬਾਰ 'ਚ ਆਏ ਨਾ, ਲੰਬਾ ਕੱਦ ਸੁਨਹਿਰੀ ਜਟਾ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਵੇਖੋ ਮਾਰਗ ਚੱਲਣਾ, ਵੇਖ ਕੇ ਹੈਰਾਨ ਹੋ ਰਹੇ ਨੇ। ਬੜੀ ਮਸਤ ਚਾਲ ਵਿੱਚ ਸਿੱਧੇ ਦਰਬਾਰ ਵਿੱਚ ਆਏ, ਸੰਗਤ ਵੇਖਣ ਲੱਗ ਪਈ, ਜਟਾਧਾਰੀ ਕੌਣ ਆਇਆ, ਇਹ ਕੌਣ ਨੇ? ਜਿਹੜੇ ਬਜ਼ੁਰਗ ਸਿੱਖ ਸੀ ਉਹਨਾਂ ਕਿਹਾ ਗੁਰੂ ਨਾਨਕ ਸਾਹਿਬ ਦੇ ਵੱਡੇ ਸਪੁੱਤਰ ਨੇ। ਜਿਹੜੀ ਨਵੀਂ ਸੰਗਤ, ਉਹਨਾਂ ਨੂੰ ਕੀ ਪਤਾ, ਕਿਉਂਕਿ ਬਾਬਾ ਸ਼੍ਰੀ ਚੰਦ ਸਾਹਿਬ ਦੀ ਉਮਰ ਬਹੁਤ ਹੋਈ, 6ਵੇਂ ਪਾਤਸ਼ਾਹ ਤੱਕ ਰਹੇ। ਉਹ ਬਜ਼ੁਰਗ ਸਿੱਖ ਜਿਹੜੇ ਵਿੱਚ ਬੈਠੇ ਸਨ, ਬਾਬਾ ਬੁੱਢਾ ਸਾਹਿਬ ਅਤੇ ਹੋਰ ਸਿੱਖ, ਉਹਨਾਂ ਹੱਥ ਜੋੜ ਲਏ, ਬਾਬਾ ਸ਼੍ਰੀ ਚੰਦ ਸਾਹਿਬ ਆਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਜ਼ਰ ਪਈ। ਗੁਰੂ ਰਾਮਦਾਸ ਮਹਾਰਾਜ ਤਖ਼ਤ ਸਿੰਘਾਸਣ ਤੋਂ ਉੱਠ ਕੇ ਖੜ੍ਹੇ ਹੋ ਗਏ, ਅਦਬ ਨਾਲ ਹੱਥ ਜੋੜ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਅਦਬ ਕੀਤਾ, ਨਮਸਕਾਰ ਕੀਤੀ। ਸਾਰੀ ਸੰਗਤ ਵੇਖਣ ਲੱਗ ਪਈ, ਐਡਾ ਵੱਡਾ ਕੌਣ ਆਇਆ ਕਿ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖੜ੍ਹੇ ਹੋ ਗਏ, ਐਡੀ ਕਿਹੜੀ ਹਸਤੀ ਆਈ ਹੈ ਕਿ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਹੱਥ ਜੋੜ ਕੇ ਖਲੋ ਗਏ, ਕੌਣ ਨੇ? ਸੰਗਤ ਵਿੱਚ ਗੱਲ ਚੱਲ ਪਈ, ਬਾਬਾ ਸ਼੍ਰੀ ਚੰਦ ਸਾਹਿਬ ਆਏ ਨੇ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਬੜੀ ਗੌਰ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਿਆ, ਅਤੇ ਵੇਖ ਕੇ ਇੱਕ ਗੱਲ ਕਹੀ, ਤੁਈਓ ਗੁਰੂ ਰਾਮਦਾਸ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਉਮਰ ਵੱਡੀ ਹੈ ਗੁਰੂ ਰਾਮਦਾਸ ਮਹਾਰਾਜ ਨੂੰ, ਬੜੇ ਵੱਡੇ ਤਪੱਸਵੀ ਨੇ। ਕਹਿੰਦੇ ਤੁਈਓ ਗੁਰੂ ਰਾਮਦਾਸ ਹੈ। ਅੱਗੋਂ ਧੰਨ ਗੁਰੂ ਰਾਮਦਾਸ ਮਹਾਰਾਜ ਹੱਥ ਜੋੜ ਕੇ ਅਦਬ ਨਿਮਰਤਾ ਨਾਲ ਬੋਲੇ, ਜੀ ਮੈਨੂੰ ਹੀ ਗੁਰੂ ਨਾਨਕ ਦਾ ਦਾਸ ਗੁਰੂ ਰਾਮਦਾਸ ਕਹਿੰਦੇ ਨੇ, ਮੈਨੂੰ ਗੁਰੂ ਨਾਨਕ ਦੇ ਚਰਨਾਂ ਦਾ ਸੇਵਕ ਗੁਰੂ ਰਾਮਦਾਸ ਕਹਿੰਦੇ ਨੇ, ਮੈਨੂੰ ਗੁਰੂ ਨਾਨਕ ਦੀ ਗੱਦੀ ਦਾ ਸੇਵਾਦਾਰ ਗੁਰੂ ਰਾਮਦਾਸ ਕਹਿੰਦੇ ਨੇ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਬੋਲੇ, ਕਹਿੰਦੇ ਐਡਾ ਲੰਬਾ ਦਾੜਾ ਕਿਉਂ ਵਧਾਇਆ ਹੋਇਆ ਪੁਰਖਾ, ਐਡਾ ਲੰਬਾ ਦਾੜਾ? 10 ਪਾਤਸ਼ਾਹੀਆਂ ਵਿੱਚੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਦਾੜਾ ਬਹੁਤ ਲੰਬਾ, ਪ੍ਰਕਾਸ਼ਮਾਨ ਵੱਡਾ ਦਾੜਾ। ਕਹਿੰਦੇ ਪੁਰਖਾ, ਐਡੀ ਲੰਬੀ ਦਾੜੀ ਕਿਉਂ ਵਧਾਈ ਹੋਈ ਹੈ? ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਹੁਤ ਪ੍ਰੇਮ ਵਿੱਚ, ਅਦਬ ਅਤੇ ਨਿਮਰਤਾ 'ਚ ਬੋਲੇ, ਕਹਿੰਦੇ ਜੀ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ।
जी तुहाडे वर्गे साधुआं दे चरण झाड़न वास्ते बस इन्नी गल कही फिर वार्तालाप बड़ी अनोखी होई। गुरप्रताप सूरज ग्रंथ दे चेता भाई संतोख सिंह होरां प्रसंग लिखे है, कहिंदे जदों बाबा श्री चंद साहब आए ते गुरु रामदास महाराज नाल की गलबात होई, कहिंदे जदों बाबा श्री चंद साहब आए आउंदिआं बोले श्री चंद तब गिरा उचारी काहे वधायो दाढ़ी भारी। इन्नी भारी दाढ़ी क्यों वधाई हुई है? गुरु रामदास साहब की बोले रामदास गुर निमर वै कहो के आप के साधु जो है तिनके चरण पोछने कारण इमके लगे चरण ते चाड़न। कहिंदे तुहाडे वर्गियां दे चरण झाड़न वास्ते जी, तुहाडे वर्गे साधुआं दे चरण झाड़न लई बस इन्नी गल सुनी बाबा श्री चंद साहब दा हिरदा एकदम विराग विच फिस गया ते बाबे श्री चंद ने बचन कहे हे गुरु रामदास असी वेखण आए सी कि घुंगणियां छोले वेचण वाला जतीम जिन्हों लोग कहिंदे सी अनाथ है जतीम है जिन्हों कदे शरीकां ने मीणा मारिया जमदिया ये मां नूं लै गया है इहदा प्यो मुक गया है जिन्हों लोग कहिंदे सी ये अपशगन है ये कुलखण है अज गुरु नानक साहब के सिंघासन का मालिक हो गए। अज गुरु रामदास की एक दृष्टि किसी पापी ते पए वड्डे तो वड्डे पापी के पाप मुक जांदे ने। हे गुरु रामदास वेखण आए सी एड्डी वड्डी पदवी किवें मिल गई? कहिंदे अज पता लगा तुहाडी निम्रता ने साडा घर लुट लिया। गुरु नानक का सिंघासन तुहाडी निम्रता नाल तुहानूं मिल गया, तुहाडी निम्रता ने साडा घर लुट लिया। तो इन्नी गल कह के जी तुहाडे वर्गे साधुआं दे चरण झाड़न वास्ते बाबा श्री चंद साहब कहिंदे हे गुरु रामदास जिहड़ी थोड़ी बहुती साडे कोल सी ना जो भी तुसीं खोलिया सब कुछ। साध संगत निम्रता नाल तां रब वस विच हो जांदा है, निम्रता नाल जो मर्जी रब तों लै लो बस इक्को चीज़ नहीं चलदी अहं। ताइयों गुरु रविदास महाराज कहिंदे ने जब हम होते तब तू नाहीं अब तू ही मैं नाहीं अनल अगम जैसे लहर में उदत जल केवल जल माही। बाबा श्री चंद साहब फिर बोले कहिंदे श्री चंद तब गिरा उचारी काहे वधायो दाढ़ी भारी रामदास गुर निमर वै कहो के आप के साधु जो है तिनके चरण पोछने कारण इमके लगे चरण ते चाड़न। हुण बाबा श्री चंद साहब बोले श्री चंद खुश होए उचारा इसी तौर घर लुट्यो हमारा जो बाकी थी कुछ मोह में सोपी छीन लई सब तो ने। कहने जो माड़ी मोटी सी अज गुरु रामदास असी वह भी सब कुछ तुहानू दे दिता, तुहाडी निम्रता ने साडा घर लुट लिया। साध संगत एको ही चीज़ गुरु दे घर रब दे घर चलती है निर्माणता आपस को जो जाने नीचा सो गणिए सब ते उच्चा। संगत विच आयो ना इत्थे एक चीज़ सीख के जायो, सारा कुछ इकट्ठा तो नहीं सीखा जाता, बड़ा लंबा अभ्यास है फिर कित जाके कोई सिख बनता है। इन्ना ही अज सीख के चल जाओ भी निम्रता रखनी है, कोई तुहानू कौड़ा बोल कहे अग्गों जवाब नहीं देना, कदे अजमा के वेखो बराबरता करके कदे कोई खुश नहीं हुंदा। तुहानू किसी ने दो बचन कहे तुसीं भी बराबर कह रहे हो तुसीं कदे सुखी नहीं होवोगे, क्यों? जदों शामा नू राती सौण लग्या विचार करोगे उन्हें मैनू आ कहे मैं उन्हूं आ कहे, राती सौण तो पहला पूरे दिन की रील तुहाडे दिमाग में चलती है, तुसीं उहदियां गल्लां सुन के अपने जवाब विचार के दुखी हो जाओगे आह गल रह गई आह भी सुनाउणी सी उन्हें मैनू आह किवें कहा मैं आह भी उन्हूं सुनाउणा सी। साध संगत
बराबर तक करन वाले लोग कदे सुखी नहीं। हाँ सुखी ओयो हुंदा कोई कुछ भी कह दे, सतनाम वाहगुरु कह के निम्रता च रहो। ये गल याद रखियो, तुसी जवाब ना दियो ते बंदा गुरु का नाम जपन वाला होवे, अजमा के वेखियो जिदन गुरु जवाब दिंदा उदन दूजियां कोल कोई उत्तर नहीं हुंदा। पर जिदन फिर तुहाडी जगह ते गुरु जवाब देना शुरू करदा है उदन वड्डे वड्डे लोग फिर साध संगत आके चरनी ढह पैंदे ने। इसे लई साध संगत संगत विच आके आपां सिखणा है कि बहुती बराबर तक किसी नाल नहीं करनी, किसी नूं बहुते जवाब नहीं देने। अपनी मस्ती विच आनंद विच रहो, किसी का बुरा ना करो, सब का भला मंगो। हाँ कोई तुहाडा बुरा करे फिर गुरु ने लिख के दिता है जा तेरा बुरा हो ही नहीं सकता। महाराज क्यों कहने, तू जो चित विच नहीं किसी का रखता, पर का बुरा ना रखो चीत, तुमको दुख नहीं भाई मीत। फिर गुरु सहायता कर दे, आपो अपने घर में प्यार रखो, इतफाक रखो। आ लोग सा संगत बीमारी करके विरले भी हो गए ने, उहदे करके कोई विरले विरले आ, सौ विचों कोई 5-10% जिन्हां ने अपना नितनेम बधाया, सिमरन बधाया, सेवा बधाई, वे चलो होर जाप कर लई, पाठ कर लई। नहीं तो साध संगत 90% लोगों ने विरले होकर लड़ाइया कीतियां। आ बैठे ने बाबा जी सेवादार ठाणेदार साहब बैठे ने, तो साध संगत वो कहते विरले टाइम केस ही आए लोगों के घर के झगड़े, तीवी आदमी की लड़ाई, होर दूजिया तीजिया ने, क्योंकि विरले लोग फिर करना की है, लड़ना ही फिर चुक लिए। सो तुसी गुरु वाले वो संसार के लोगों का कम है, आपां दे कोल इक्को ही कम है, उन्ना नाम जपो, सेवा करो, घर विच बाणी पढ़ो, अकाल पुरख नूं चेते करो, फिर साध संगत विश्वास रखियो, कोई बीमारी नेड़े नहीं आउंदी। ये गुरु ने लिख के दिता है। हाँ थोड़े बहुते दुख चलते रहिंदे ने, पर गुरु अगे अरदास करियो ते विश्वास रखियो, फिर पातशाह ने कृपा की है कि जो कोई ढोई ना रहे, सारे आसरे भज जाण, पर चित आवे उस पार ब्रह्म तो लगे ना तत्ती वाओ। जे रब चेते आ जाए तत्ती हवा भी नहीं लगती। भुल चुक की खिमा बख्शनी, सारिया संगतां नूं लख लख वधाइया। बाबा जी के जन्म दिहाड़े दियां श्रीमान संत बाबा श्याम दास जी जिन्होंने हुक्म करके आप संगत के दर्शन करवाए ने, उन्होंने पासों अकाल पुरख ने बहुत वड्डी सेवा ली। तुहानूं पता ही है पिंडां विच जिथे जिथे उन्हां दी पहुँच होई जांदे रहे, जिन्हां नूं जरूरत सी जिन्नी सेवा वध तों वध कीती भी। एक दूजे नूं साधुआं ने तो बीज ही पाउणा हुंदा, किलोआं विच खेत च खलारिया जांदा फिर क्वंटलां च निकलदा, वो सिखाउणा हुंदा भाई एक दूजे की सेवा करो तुहानूं लाभ आएगा, एक दूजे की सहायता करो। सो इन्हां हालातों में कोशिश करो जिन्ना हो सकता एक दूजे की मदद अपने रिश्तेदार की वंड के छकन का यही मौका है। किसी को जरूरत है वो दी मदद जरूर करो, पर शराब पीण वास्ते नहीं, नशियां वास्ते नहीं। किसी रिश्तेदार नूं कोई ऊं जरूरत है वो थोड़े बहुते राशन की होर, क्योंकि कम कार लोगों के घटे ने, सहायता एक दूजे की जरूर करो। तो नाल हाथ जोड़ के बेनती है नशियां तो बचो, बड़े दुख वाली गल है 200 तो वध लोग जहरीली शराब पी के मर गए, पर शराब की विक्री फिर भी घटी नहीं, साध संगत तो दिन तो सगों वध गई है विक्री। सतगुरु कृपा करन सानू सोझी देन, इन्हां चीज़ां तो बचो, नशियां तो बचो, नाम जपो, सेवा करो। इत्थे आउण दा ही लाभ है, सानू सेवा बारे प्रेरिया जांदा है। सिमरन करो अपने घर विच, अपने बच्चों नू जदों सिमरन करदे हो घर विच जल रखो, जल छकाओ अपने बच्चों, बंदिया नू छकाओ, उन्हां दी बिरती चेंज होवे। ये तो तुहाडी जिंदगी दे निजी तजर्बे ने ना कि जे बादाम पानी विच भिउंदे हो तां उहदी गरमैश मर जांदी, उह ठंडा हो जांदा, उहदी तसीर बदल जांदी ना, बादाम दी ठंडी हो जांदी। इदां भाई नाम जप के बाणी पढ़ के किसी नू जल छकाओ, प्रशादा छकाओ, तुहाडे घर दे अंदर तसीर बदल जाएगी, बंदिया दी सुरत दी तसीर बदल दी देर है। उन्होंने माड़िया चीज़ा चंगी नहीं लगदियाँ, सब कुछ तसीर पर खड़ा है। वह फिर नाम जपो, जदों सुरत दियाँ तसीर बदलदिया ने फिर तकदीर बदल जाने। सतगुरु कृपा कर सब का भला होवे, असीस दौ।